ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਜਿਨ੍ਹਾਂ ਵੀਰਾਂ ਨੇ ਮੇਰਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਉਹ ਜਲਦੀ ਤੋਂ ਜਲਦੀ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣ। ਜਿਨ੍ਹਾਂ ਨੇ ਕੀਤਾ ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਇਹ ਗਈ TDA 7297 AC ਬਾਰੇ। ਦੋ ਪਹਿਲੀਆਂ ਸਪੀਕਰ ਦੀਆਂ ਹੋ ਗਈਆਂ। 13 ਨੰਬਰ ਅਤੇ 3 ਨੰਬਰ ਜਿਹੜੀ ਹੈਗੀ ਪਾਵਰ ਬੈਟਰੀ ਤੋਂ ਪਲੱਸ ਵਾਲਾ ਨਿਸ਼ਾਨ ਜਿਹੜਾ ਹੈਗਾ ਇਹ ਫਿਲਟਰ ਲੱਗਾ। ਉਸ ਤੋਂ ਅੱਗੇ ਬੈਟਰੀ 'ਤੇ ਗਈ। ਜਿਹੜੀ 4 ਨੰਬਰ ਹੈਗੀ ਆ ਉਹ ਇਹਦੀ ਇਨਪੁੱਟ ਹੈਗੀ IC ਦੀ ਲੈਫਟ ਚੈਨਲ ਦੀ। 5 ਨੰਬਰ ਜਿਹੜੀ ਹੈਗੀ ਆ ਉਹ ਵੀ ਗਰਾਊਂਡ ਆ। 5 8 9 10 ਅਤੇ 11 ਇਹ ਗਰਾਊਂਡ ਆ। 6 ਅਤੇ 7 ਰਜਿਸਟੈਂਸ ਲੱਗੀ 10K ਦੀ ਜੀ। ਵਿੱਚ ਫਿਲਟਰ ਲੱਗਾ ਗਰਾਊਂਡ ਤੋਂ। ਇਹ ਵੀ ਫਿਲਟਰ ਲੱਗਾ। ਫਿਲਟਰ ਲੱਗ ਕੇ ਕੰਮ ਨਾ ਗਈ। ਇਹ ਜਿਹੜੀ ਹੈਗੀ 14 ਅਤੇ 15 ਨੰਬਰ ਇਹ ਹੈਗੀ ਰਾਈਟ ਸਪੀਕਰ ਦੀ ਜੀ। ਇਹ ਬੈਟਰੀ ਇਹ ਇਨਪੁੱਟ ਆ ਗਈ ਸਰਕਟ ਹੈ ਜੀ। ਜਿਹੜੀ 1 ਅਤੇ 2 ਨੰਬਰ ਹੈਗੀ ਉਹ ਲੈਫਟ ਸਪੀਕਰ। 15 ਅਤੇ 14 ਰਾਈਟ ਇਹ ਕੰਪੋਨੈਂਟ ਲੱਗਦੇ ਜੀ। IC ਹੋ ਗਿਆ 1 ਪੀਸ TDA 7297। ਰਜਿਸਟੈਂਸ 1 ਪੀਸ 10K ਕੁਆਟਰ ਵਾਟ। ਕਨੈਕਸਰ 3 ਪੀਸ 63 ਵੋਲਟ 4.7 UF। ਕਨੈਕਸਰ 1 ਪੀਸ 25 ਵੋਲਟ 2200 UF। ਫਿਰ ਤੋਂ ਮੈਂ ਦੁਬਾਰਾ ਤੋਂ ਕਹਿ ਰਿਹਾ, ਜਿਹੜੇ ਵੀਰਾਂ ਨੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕੀਤਾ ਉਹਨਾਂ ਦਾ ਧੰਨਵਾਦ। ਜਿਨ੍ਹਾਂ ਨੇ ਨਹੀਂ ਕੀਤਾ ਉਹ ਜਲਦੀ ਤੋਂ ਜਲਦੀ ਚੈਨਲ ਨੂੰ ਸਬਸਕ੍ਰਾਈਬ ਕਰ ਲੈਣ ਤਾਂ ਕਿ ਆਉਣ ਵਾਲੀਆਂ ਵੀਡੀਓ ਬਾਰੇ ਤੁਹਾਨੂੰ ਜਾਣਕਾਰੀ ਮਿਲ ਸਕੇ। ਇਹ ਮੇਰਾ ਨੰਬਰ ਹੈਗਾ ਜੀ ਚਾਲ ਹੋਲਾਂ ਵਾਲੀ 981599 93456 981499 93456। ਇਹ ਡਾਇਗ੍ਰਾਮ ਜੀ।